ठंड मैनू भी पेंदी पई है। गर्मियां कलकियां कलियां चंगा मैं वाड़े चू ना कटदा था मोड़। छड़िया अग बाल बाल के कुत्ता बेगरता ना होंदा था पैसे देवना ना इन्हें लेंदा पे 6 महीने हो गए। फजल फजल मेरे माल का फजल काली घटा सिर ते चाड़े आई है। चाची होया की है क्यों बोल दी बनी है बोमना की है आज जड़ा बैठा यरा ने पादा पे है यारो तो दिकुल पैसे लमने 6 महीने हो गए आज मैं पैसे मंगे तो कुत्ता तेरा छोड़ के मैनू पाएगी या उन्हें की आख्या तेरे सिरे डांग मार ली डांग डांग मारे आना तो मैं एट चा के आंदा मैं नाक चा फेवासू मैं तो कोल पैसे मंगे तो मैनू अगुवांदा के तेरी मेरी गल ही कोई नहीं मेरी गल है फलकू नाल इस गल तू वो सच्चा है ओदी गल नहीं मेरे नाल है ये तेरे नाल ओदी गल है ना ते अगत वास्ते मेरा प्यो लाग गया जो मेरी मर्जी दा दूध लाके वाग गया था। तू मैनू एक गल दस दो दिन दूध ना दित्ता तो उस दूध दा करना की बस समान तो मैनू बड़ा वाल लंदा है मैं दो अड़ी अड़ी ले उसे चाटियां ते राती जमा के रखिया करसा ते दिने ओनू रिड़किया करसा ते घ्यो जोड़सा ते जाके कबीर वेचिया करसा। इस गल तू हट जा साबरा बड़ी चंगी रह जासी। नहीं रुकदी मैं की करसे मेरा। अच्छा मैं तेन दसना लो जी साढ़े घर च सर्कस लग गई है। ले भी माई तंदरू कुंडा दे ले अंदर क्यों मार गई है हुन बाहर निकल हुन मार मैं लिटर हुन ते लिटर पहुंचता नहीं पिया मार लिटर मैं तू एक बार कुंडा खोल तेरी ये भी सेक में ला लेना तेरे ठेठे चीवें सेक रसी है ते सेक पूरी नहीं होती। तू मैंने उन्हें ये दास भी दो दिन वहाँ क्या की आई मैं उस कंजर नु वहाँ क्या है भैया का तो वास्ते तो दूध लमन आया ना तो मैं तेरा सिर पड़े सड़ाऊंगा नाल। आई लो खां पै गया मैं तो अजाब ते शाबाश शाबाश मेरी दी ओ कोई एक जना तो सीधा काम कर लो। चाचा मैं तेन हुक्का बखा के देनी है नाल मेनू भी चस पै गए कोई गल नहीं आप 900 रल के हुक्का पीता कर सा। हां मैं बाहर निकल आवा मरंदा तो नहीं है नहीं मारदा तेरी मां ने कसम चा मरे से नहीं मैं कसम नहीं चांदा एक बार बाहर था तेरे ना मैं सौन करना है ना मी तोड़े पैसे और रोले मुक्का कोई नहीं नहीं कोई नहीं मुक्के ना धो कोई तो जवाब देता पैसे आलो भाई तू प्यार नाल उना कोल पैसे ना ना मांगे ही कर चार बंदे ला जे उना दे बूहे ते ओथे परे पंचायत घर वेखे तेन पैसे देन दे ओ भाई जान मैं दो तीन बार उना दे को आख चुकिया पैसे दियो चा उना उने कोई दित्ते हुन मैं लगदा थाने दरखा देनी कोशिश ता दे अच्छा यार गल है मैं तेन गल सुनैना मैनू 4-5 ना किराए ते मज्जी लाभ दे लाभ देने करू की करू ए हां मेरे चौधरी आख्या 10-12 मज्जी किराए ते लाभ असी लमणियां ते उन्हां दा जेड़ा गोया है ना ओ भी 10,000 नु मान होया खला हाली तक इस गल दा किसे नु कोई नहीं पता उन्हां मैनू कीती ते मैं तैनू दा छड्डी दूध ना तो गोया मंगा होया खला नवी बिराज तेरी आंख च है ना मस्जिद दो चार सानू लाए दे ते सा दिहाड़ी दा 20,000 रुपया किराया उन्हां नु दित्ती रखसा। हां परेशानी नहीं लैणी किराया असी एडवांस दिसा बाद में मस्जिद खुलसा। ओ गल है औखी बोतने हक तू मैं तरला मारना जी अगर ये तुहानू तरला मैं मार देवा तो मैनू की डीसी बाजी तुसी वेच लात के उड़ांदे पैने पर दफा करो हुन मेरे काम में तो नहीं बोलना मैं बिजनेस करना चाहना मैं आगे निकलना चाहना तू रुकावट बनूंगा तो मियां मैं तुहानू मज्जी किराए ते लै के देसा ते तुसी मेरे नाल मुक्को मैनू की देसो। हाँ तू सानू मज्जी ला के देना चलो कोई गल नहीं तू सानू ला के दे चा तेरा फी माज दे पिछू 3,000 कमीशन हो सी। रणजीत 3,000 रुपया दिहाड़ी दा है ते मौके नु हत्थू ना जावन देगा मिंट मार एक माज दा 3,000 रुपया किराया दिहाड़ी दा ते दा मज्जी दे ये ते 30,000 रुपया दिहाड़ी दा किराया ते महीने दा किन्ना बन गया बाजी 9,00,000 रुपया 9,00,000 रुपया महीने दा जेड़ा बंदा कमावेगा वो ते फिर सेठ हो जावेगा। लाया दोस्ता मज्जी दा बंदोबस्त तैनू मैं करके देना ते पैसे दे विच हेर फेर नहीं होनी चाहिए। ओ इस गल्लू तो बेफिकर हो जा तू मेरे नाल गल पक्की कर ते मेरे को एडवांस पैसे फद। रमजी हुन मिंट मार देर ना कर साडे चौधरी बड़े काले ना सपी छ उनां नु हर जवाब भी देवना है लभियन के नहीं लभियन। ओ बेगम ए गल वाला बंदा किसे पासे गल ले सी लै भी दोस्तो आधी जबान ते कायम रवे ते पैरां दी मिट्टी ना छड़े आजे मैं हुणे तुहानू कोई ना कोई हर जवाब देना बल्कि मैं सारा बंदोबस्त करके देना ते एक गल ए
ਇਹ ਗੱਲ ਕਿਸੇ ਹੋਰ ਨੂੰ ਅਗਾ ਨਹੀਂ ਕਰਨੀ, ਕਿਸੇ ਹੋਰ ਨਾਲ ਕਾਰੋਬਾਰੀ ਸ਼ਰਾਕਤ ਨਹੀਂ ਕਰਨੀ, ਇਹ ਬਿਜ਼ਨਸ ਤੁਹਾਡੇ ਨਾਲ ਮੈਂ ਕਰਾਂਗਾ। ਯਾਰ ਅਸੀਂ ਤੇਰੇ ਨਾਲ ਜ਼ਬਾਨ ਕੀਤੀ ਖਲਿਆਣਾ ਤੇ ਤੇਰੇ ਨਾਲ ਹੀ ਸਾਡਾ ਕਾਰੋਬਾਰ ਚੱਲਸੀ, ਹੋਰ ਅਸੀਂ ਕਿਸੇ ਬੰਦੇ ਨੂੰ ਆਖਣਾ ਹੀ ਨਹੀਂ। ਵਾਹ ਸ਼ਾਬਾਸ਼, ਹੱਕ ਦੀ ਗੱਲ ਕੀਤੀ। ਚਲਾ ਫੇ ਉਸਤਾਦ ਜੀ, ਕਿਤੇ ਜਾਂਦਾ ਪਿਆ, ਬਿਆਨਾ ਤਾਂ ਫੜ ਲਵੀਏ। ਕੋਈ ਬਿਆਨਾ ਸਿਆਨਾ ਹੈ? ਉਹ ਬਿਆਨਾ ਦੀ ਕਿਹੜੀ ਲੋੜ ਹੈ ਯਾਰ, ਤੂੰ ਮੱਝੀ ਲਾ ਤੈਨੂੰ ਸਾਰੇ ਪੈਸੇ ਦੇ ਦਿੱਸਾਂ। ਆਪਾਂ ਬਿਆਨਾ ਨਗਦ ਲਿਸਾਂ, ਇਹਨਾਂ ਦੇ ਕੋਈ ਟੈਨਸ਼ਨ ਕਿਉਂ ਲੈਂਦਾ ਪਿਆ? ਚੱਲ ਵੀ ਦੁਬਾਰੀ ਵਾਲੀ ਗੱਲ ਕੀਤੀ ਖਲਨ, ਹੁਣ ਕਿਸੇ ਹੋਰ ਪਾਸ ਵੀ ਪਤਾ ਕਰ ਲਈਏ। ਹਾਂ ਹਾਂ, ਜਦੋਂ ਰਮਜ਼ੀ ਗੱਲ ਕਰ ਛੱਡੀ ਨਾ, ਆਪਾਂ ਇਹਦੀ ਗੱਲ ਤੇ ਯਕੀਨ ਕਰਨਾ ਹੀ ਸਾਖ ਦਿੱਤਾ ਤੇ ਬਸ ਠੀਕ ਹੋ ਗਿਆ। ਚੱਲ ਟੋਰ ਮੁੜ ਕੇ ਰਹਿਣ ਚੱਲੀ। ਚਲੋ ਆ ਜਾ। ਓਏ ਅੰਮਾ, ਓਏ ਅੰਮਾ, ਓ ਸੁਗਰੀ, ਕੀ ਹੈ? ਅੰਮਾ ਕਿਤੇ? ਅੰਮਾ ਅੰਦਰ ਤੜੀ ਹੋਈ। ਉਹਨੂੰ ਕਹਾਂ ਅੰਦਰ ਤਾੜਿਆ? ਤੇਰੇ ਪਿਓ ਨੇ ਤਾੜਿਆ, ਲੜਾਈ ਪਈ ਏ। ਅੱਛਾ, ਅੱਬਾ ਹੁਣ ਕਿਤੇ? ਉਹ ਬਾਹਰ ਨਿਕਲ ਗਿਆ। ਅੱਛਾ, ਮੈਂ ਅੰਮਾ ਨੂੰ ਕੱਢਾਂ ਬਾਹਰ। ਨਾ ਗੱਡੀ ਚਾਚਾ ਮਰਸਈ, ਨਹੀਂ ਅੱਬਾ ਮਰੇਂਦਾ, ਮੈਂ ਜਾਣਾ ਤੇ ਅੱਬਾ ਜਾਣਾ। ਓਏ ਅੰਮਾ! ਹਾਂ ਬਾਹਰ ਆ। ਮੈਂ ਬਾਹਰ ਨਹੀਂ ਆਉਂਦੀ, ਤੇਰਾ ਪਿਓ ਬਦਾ ਤੈਨੂੰ ਮਰੇ ਸੀ। ਓਏ ਅੰਮਾ, ਅੱਬਾ ਕਿਤੇ ਹੈਗਾ, ਮਿਸ਼ਾ ਨਿਕਲ ਗਿਆ, ਟੈਨਸ਼ਨ ਕਿਉਂ ਲਈ ਖੜਤੀ? ਮੈਂ ਜੂ ਹਾਂ ਤੇਰਾ ਪੁੱਤਰ, ਤੈਨੂੰ ਬਚਾ ਲਈ ਸਾਂ। ਹਾਂ ਕੀ ਆਖੂ ਮੈਂ? ਆਏ ਪੁੱਤ ਨਹੀਂ ਹੋ ਰਹੀ ਨਾ, ਮੱਝਾਂ ਕਿਰਾਏ ਤੇ ਲੈਂਦੇ ਪੈਣ, ਉਹਨਾਂ ਨੂੰ ਕੋਈ ਕੰਪਨੀ ਮਿਲੀ ਏ, ਗੋਇਆ ਜਿਹੜਾ ਹੈ ਨਾ ਉਹ ਮੱਝੀ ਦਾ ਵੇਚਦੇ ਪੈਣ। 10,000 ਰੁਪਈਏ ਨੂੰ ਮਾਣ ਗੋਇਆ ਹੀ, ਉਹ ਸਿਰਫ ਗੋਇਆ ਗੋਇਆ ਵੇਚਦੇ ਪੈਣ, ਤੇ ਇੱਕ ਮੱਝ ਦਾ ਕਿਰਾਇਆ 20,000 ਰੁਪਈਆ ਦਿਹਾੜੀ ਦਾ। ਆਪਣਾ ਦਿਹਾੜੀ ਦਾ 3,000 ਦਾ ਦੁੱਧ ਵਿਕਦਾ ਹੈਗਾ ਏ, ਤੇ ਮੁੜ ਦੁੱਧ ਨਾਲ ਮੁੜ ਗੋਇਆ ਮੰਗਾ ਹੈਗਾ ਜਿਹੜਾ ਵੇਚਦੇ ਗੱਤੀ ਆਣ। ਓਏ ਅੰਮਾ, ਦੁੱਧ ਤਾਂ ਦੁੱਧ ਰਹਿ ਗਿਆ, ਮੱਝਾਂ ਦਾ ਆਪਾਂ ਨੂੰ ਕਿਰਾਇਆ ਦੇਣਾ ਡੇਲੀ 20,000 ਰੁਪਈਆ। 20,000 ਕੋਈ ਥੋੜਾ ਨਹੀਂ ਹੁੰਦਾ, ਤੇ ਆਪਣੀਆਂ 10 ਮੱਝੀਆਂ ਆਣ। ਚਲੋ ਠੀਕ ਹੈ, ਮੈਂ ਹੁਣੇ ਗਿਆ ਬੂਤਣੇ ਨੂੰ ਸਾਧ ਕੇ ਲੈ ਕੇ ਆਇਆ। ਹਾਂ ਬੇਂਟ ਮਾਰ। ਚੁੱਪ ਕਰ ਤੂੰ, ਮੇਰੇ ਕੰਮ ਵਿੱਚ ਦਖਲ ਅੰਦਾਜ਼ੀ ਬਿਲਕੁਲ ਨਾ ਕੀਤੀ ਕਰ, ਮੈਂ ਜਿਹੜਾ ਕੰਮ ਕਰਾਂ ਵਿੱਚ ਬੌਰ ਪਾਉਣ ਦੀ ਕੋਸ਼ਿਸ਼ ਨਾ ਕੀਤੀ ਕਰ। ਪਰ ਮਗਰੂਲ, ਤੇਰੇ ਕੰਮ ਵਿੱਚ ਬੌਰ ਪੈਂਦਾ ਪਿਆ, ਟਾਈਮ ਨਾਲ ਆ ਜਾ, ਸ਼ਮੇ ਉਹਦੇ ਪੇਕਿਆਂ ਤੇ ਜਾਣਾ ਹੈ। ਹੁੱਕਾ ਚੁੱਗ ਲੈ ਬੇ ਨੌਮੀ, ਜਿਹੜਾ ਕਾਰੋਬਾਰ ਆਪਾਂ ਸ਼ੁਰੂ ਕਰ ਲਿਆ ਨਾ, ਇਹ ਹੋ ਗਿਆ ਨਾ ਕਾਮਯਾਬ, ਤੇ ਆਪਾਂ ਵੇਖ ਕਿਦੇ ਆਂਦੇ ਆ ਚਾ ਅਮੀਰ ਹੋ ਜਸਾ। ਬੱਲੇ ਬੱਲੇ ਹੋ ਜਾਸੀ ਕੇ? ਹਾਂ ਆਪਾਂ ਨੇ ਕੀ ਮੀਲਾ ਹਲੇ ਤੇ ਕਰਾਇਆ ਨਹੀਂ, ਆ ਜਾਸੀ, ਬਾਕੀ ਤੇ ਪੈਸੇ ਉਤਰਾ। ਮੋਦਨਾ ਸਾਹਿਬ, ਹਾਂਜੀ ਹਾਂਜੀ, ਆ ਜਾਓ, ਮੇਰੀ ਮਾਂ ਦੇ ਨਾਲ ਗੱਲ ਕਰੋ, ਸਾਰੀ ਡੰਨ ਮੇਰੀ ਮਾਂ ਕਰਨੀ ਹੈ। ਚਲੋ ਕੋਈ ਗੱਲ ਨਹੀਂ, ਆਪਾਂ ਤੇਰੀ ਮਾਂ ਨਾਲ ਗੱਲ ਕਰ ਲੈਣਾ। ਇੱਕ ਮੇਰੀ ਗੱਲ ਇਹ ਵੀ ਜ਼ਿਹਨ ਚ ਰੱਖ ਲੈ, ਮੇਰੀ ਮਾਂ ਨਾਲ ਜੋ ਤੇਰਾ ਮੁੱਖ ਮੁਕਈਆ ਹੋਵੇ, ਉਹਦੇ ਤੋਂ ਇਲਾਵਾ 3,000 ਮੇਰਾ ਕਮਿਸ਼ਨ, ਉਹ ਮੈਂ ਲੈਣਾ। ਕਮਿਸ਼ਨ ਵਾਲੀ ਤੇ ਗੱਲ ਹੈ ਸਹੀ, ਪਰ ਤੁਸੀਂ ਮਰਾ ਦਿਨੇ ਤੁਹਾਡੀ ਘਰੇ ਗੱਲ ਨਹੀਂ ਚੱਲਦੀ ਜਿਹੜਾ ਤੇਰੀ ਮਾਂ ਗੱਲਬਾਤ ਸਾਡੇ ਨਾਲ ਕਰਨੀ। ਆ ਚਿਰਬਲ ਦੇ ਮੂੰਹ ਵਾਲੀ ਆ, ਜਦੋਂ ਮੇਰੀ ਮਾਂ ਸਿਰਦਾਰ ਸਿਰਕੋਪ ਆਪ ਜਿੰਦੀ ਬੈਠੀ ਹੈ, ਤੇ ਵੱਡੇ ਜਦੋਂ ਸਿਰ ਤੇ ਉਹਨੂੰ ਆਪ ਗੱਲਾਂ ਕਰ ਦੇਣ। ਥੋੜੀ ਦੇਰ ਪਹਿਲੇ ਆ ਤੇ ਸਾਈਂ ਕੋਲ ਕੁਟੀਜੀ ਬੈਠੀ ਹੈ। ਇਹ ਘਰ ਦੀ ਗੱਲ ਹੈ, ਬਾਹਰ ਕਰਨ ਦੀ ਕਿਹੜੀ ਲੋੜ ਬਣੀ ਖੜੋਤੀ ਹੈ, ਇਹ ਸਾਡੇ ਘਰ ਦਾ ਮਾਮਲਾ ਹੈ, ਬਾਕੀ ਸਰਦਾਰ ਮੇਰੀ ਮਾਂ ਹੀ ਹੈ, ਸਮਝੋ ਤਾਂ। ਓਏ ਤੈਵੇਂ ਲੋਚ ਤਲੀ ਖਲੀਆਂ ਦੀ ਗੱਲ ਦਾ ਗੁੱਸਾ ਨਾ ਕਰੇ, ਸਾਨ ਤਾਂ ਮੱਝੀ ਚਾਹਦੀ ਨੇ, ਬਾਹ ਜਿਹੜਾ ਮਰਜ਼ੀ ਦੇ ਛੱਡੇ। ਮੈਂ ਤਾਂ ਕਾਲੀ ਟੂਪ ਦਾ ਅੱਗੇ ਕਦੇ ਨਹੀਂ ਗੁੱਸਾ ਕੀਤਾ, ਆ ਜਾਓ ਚਲੋ ਤੇ ਲਾਨਾ ਤੇ ਕਾਲੇ ਟਿਕਟਾਣਾ। ਅੰਮਾ ਹਾਂ, ਆ ਆ ਖੋ ਤੇ ਬੋਤਲਾਂ ਕਰ ਲਾ ਗੱਲ, ਬਾ ਜਾ। ਹਾਂ ਮਾਸੀ। ਹਾਂ ਵੇ ਕਾਕਾ, ਮੱਝੀ ਦਾ ਕਾਰੋਬਾਰ ਤੂੰ ਸ਼ੁਰੂ ਕੀਤਾ ਹੋਇਆ? ਹਾਂਜੀ। ਮੇਰੀਆਂ 10 ਮੱਝੀਆਂ ਐਣ, ਤੇ ਦਿਹਾੜੀ ਦਾ 2,00,000 ਰੁਪਈਆ ਬਣਦਾ ਹੈਗਾ, ਉਹ ਤੂੰ ਭਰ ਲਈ ਸੈਂ? ਮੈਂ ਨਹੀਂ ਭਰਨਾ, ਜਿਹੜੇ ਲੈਂਦੇ ਪੈਣ ਨਾ 2,00,000 ਉਹਨਾਂ ਭਰਨਾ। ਜੀ ਤੇਰੇ ਕੋਲ ਮੱਝੀ ਹੈ ਨਾ, ਤੇ ਤੂੰ ਮੈਨੂੰ ਦੇ, ਮੈਂ ਉਹਨਾਂ ਨੂੰ ਦੇਣਾ, ਪੈਸੇ ਤੇਰੇ ਤਲੀ ਤੇ ਰੱਖ ਦੇ ਸਾਂ। ਕੌਣ ਲੈਂਦਾ ਪਿਆ? ਉਹ ਵੱਡੇ ਚੌਧਰੀ ਨੇ ਕਰਾਚੀ ਰਹਿੰਦੇ। ਉਹ ਵੱਡੇ ਚੌਧਰੀਆਂ ਨੂੰ ਇੱਥੇ ਮੇਰੇ ਕੋਲ ਸਾਧ। ਹਾਂਜੀ ਮਾਸੀ, ਸਾਬਰਾ ਤੈਨੂੰ ਸਾਡੇ ਤੇ ਬੇਇਤਬਾਰੀ ਹੈ, ਤੋ ਤੇ ਪੈਸੇ ਹੀ ਲਵਣੇ ਨਹੀਂ। ਮੇਰੀ ਦੀ ਮੈਨੂੰ ਬੇਇਤਬਾਰੀ ਨਹੀਂ ਹੈ, ਮੈਂ ਉਹਨਾਂ ਨਾਲ ਗੱਲ ਕਰਾਂ, ਇਹਨੂੰ ਤਾਂ ਚੱਕ ਚ ਕੁੱਤੀ ਕੋਈ ਨਹੀਂ ਜਾਣਦਾ, ਤਾਂ ਮੈਂ 10 ਮੱਝੀਆਂ ਦੇ ਹੱਥ ਚ ਕਿਵੇਂ ਫਦਾ ਦੇਵਾਂ? ਸਮਝੇ ਸਾ, ਮਾਂ ਨੂੰ ਸਮਝਾ, ਮੈਨੂੰ ਕੁੱਤੀ ਨਹੀਂ ਜਾਣਦੇ, ਵੱਡਿਆ ਵੱਡਿਆ ਬੰਦਿਆਂ ਚ ਮੇਰਾ ਬਹੁਣ ਨੂੰ ਠੀਕ ਹੋਣੇ, ਹੁਣ ਤੁਸੀਂ ਆਪ ਤੇ ਭੁੱਲੇ ਵਧਿਓ ਅਗਲੇ ਬੰਦੇ ਦੇ। ਓ ਭਾਈ ਤੂੰ ਇੱਕ ਵਾਰੀ ਚੁੱਪ ਕਰ। ਓਏ ਅੰਮਾ, ਬੂਤਣਾ ਮੇਰਾ ਯਾਰ ਹੈ, ਆਪਣੇ ਪਿੰਡ ਦਾ ਬੰਦਾ ਹੈ, ਹੁਣ ਬੇਇਤਬਾਰੀ ਵਾਲੀ ਕਿਹੜੀ ਗੱਲ ਹੈ, ਤੂੰ ਇਹਦੇ ਤੇ ਇਤਬਾਰ ਕਰ ਲੈ ਖੁੱਲੇ ਦਿਲ ਨਾਲ। ਜਿਹੜਾ ਤੂੰ ਛੋਰੇ ਪਾਣੀ ਤੇ ਲੱਗਾ ਖਾਣਾ ਹੈ ਨਾ,
मैनू बड़ा पता है मैं तेरी मां हां वे काका लगा जा तो ना चौधरी साध के मेरे को लाया मैं उन्ना नाल गल करे सा ता मजी दे मिलो हुन की सलाह है हे करी बा मेनू आप नु गल करन दे मासी साबरा मालिक असी तोनु मिला छड़ने है पर असी हेक माजी चो 1000 रुपया लवणा है नी मेरी दी उन्ना कोल भावे ला ला दिहाड़ी दा 4000 रुपया मैं ते नहीं तोनु देना 50 रुपया मैं ते लवणा पूरे पैसे चलो माई तू नहीं देनी ते सुना दे कोल ला लिसा बिल्लो ए तू गल ही नहीं करनी ओए अपने नाल ओ मालिक को फर्क करें दे बड़ा जे 1000 रुपया दे छड़ देन ते की आ चलो नहीं देंदे तो हो जाने इत्थे मेरे मुल की वांदे पैने पर निकल ही जावो जांदे पै साडे नाल पट्टी ना तमने मेरा पात्रो राम है ना हां अम्मा तेरे ने गल करनी गल करनी हां और इत्थे बैठ के कर अब लागे साहब अब तो जाके बाहर तू चल मैं अम्मा नाल गल कर लवा हां चल अंदर बाहर ओए अम्मा मेरी गल सुन ला तेरी मां बन जाती है कि चलाक हुण जद तू राह विखाया तेरी मां नाल तेनु अंदर ताड़ दित्या है ते मेरे मां प्यो दा भी सौदा करा हैं क्यों तेरा मां प्यो गोया करन लग पिया मज्जी दी गल करदी पिया उना दे घर भी 5 मज्जी ने ठीक है उना दा भी सौदा करा देने आ पर एक गल मेरी जे नजर रख ला उना नु आपा दसना है वे 10000 रुपया दिहाड़ी दा किराया है तुहानू एक मज दा ते 10000 विचो आपा खादा कीता करसा ਮਾਂ ਨਾਲ ਕਮਿਸ਼ਨ ਦੀ ਗੱਲ ਕਰ ਲਵੇਂਗੇ ਮਾਂ ਵਰ ਤੇ ਤੇਰੀ ਬੋਲਤੀ ਬੰਦ ਹੋ ਜਾਂਦੀ ਉਹਨਾਂ ਨਾਲ ਤੂੰ ਕੋਈ ਗੱਲ ਹੀ ਨਹੀਂ ਕਰ ਸਕਣਾ ਓਏ ਹਾਲੇ ਗੱਲ ਕਰੋ ਯਾਸੂ ਤੋਂ ਨੇ ਮੈਨੂੰ ਅੰਦਰ ਢੱਕ ਦਿੱਤਾ ਚਲ ਆ ਜਿੱਤੇ ਮੇਰੀ ਦਾਲ ਗਲਦੀ ਉਹਦੇ ਤੇ ਗਾਲੀਏ ਅਗਾ ਟੁਰ ਕੁੱਕੀ ਹਾਂ ਕਿਵੇਂ ਬਾਗਾ ਪੱਟੀ ਬੈਠੀ ਹੈ ਬਸ ਇਹਨਾਂ ਗੱਲਾਂ ਤੋਂ ਇਲਾਵਾ ਤੇਰੇ ਕੋਲ ਹੋਰ ਗੱਲਾਂ ਕੋਈ ਨਹੀਂ ਉਹ ਛੋਟੀ ਪੁੱਤਰ ਰੋਜ਼ਾਨਾ ਮੇਰੇ ਨਾਲ ਲੜਦਾ ਹੈਗਾ ਕਿ ਅੱਬੇ ਨੂੰ ਕਹਿ ਕੇ ਕੋਈ ਨੌਕਰ ਚਾਕਰ ਰਖਾ ਦੇ ਮੇਰੇ ਇਕੱਲੇ ਕੋਲੋਂ ਕੋਈ ਨਹੀਂ ਕੰਮ ਹੁੰਦਾ ਇੰਨੀਆਂ ਮੱਝਾਂ ਦੇ ਮੇਰੇ ਕੋਲੋਂ ਪੱਠੇ ਕੋਈ ਨਹੀਂ ਵੱਢੇ ਜਾਂਦੇ ਮੈਂ ਤੈਨੂੰ ਆਖਿਆ ਨਹੀਂ ਦਾ ਪਿੱਛਾ ਬੰਨਾ ਗਾਤ ਲਈ ਪਾਣੀ ਕਾਬੂ ਨਹੀਂ ਆਉਣਾ ਤੋ ਆਖਿਆ ਨਹੀਂ ਖੁੱਲੇ ਪਲਾਟ ਸੋਨੇ ਲੱਗਦੇ ਹੁਣ ਮੇਰੇ ਕੋਲ ਉਹ ਨਹੀਂ ਬਚਦਾ ਪਿੱਛੂ ਟੂਵਲ ਬੰਨ ਚੱਕਰੋ ਬੇਟਾ ਕਿਹੜਾ ਪਾਣੀ ਬੋਰ ਦਾ ਪਾਣੀ ਹੈ ਕਿਹੜਾ ਤੇ ਨਹਿਰ
ਬੱਬਾ ਕੋਈ ਖੱਤੀ ਬੰਦਾ ਹੋਵੇ ਤਾਂ ਉਹ ਬੰਦਾ ਲਾ ਲਵੇ ਪਿੱਛੋਂ ਸਾਰੇ ਅਧਵਾੜੇ ਦਾ ਪਾਣੀ ਹੈਗਾ ਲੁੜਿਆ ਕਲਾ ਮੇਰੇ ਕੋਲ ਬਈਦਾ ਮੈਂ ਕੋਈ ਟਰੈਕਟਰ ਆ ਤੇ ਮੈਨੂੰ ਫੋਨ ਚੱਕ ਰਿਓ ਮੈਂ ਆ ਜਾਵਾਂ ਕਈ ਲੈ ਵਿੱਚ ਵਾੜ ਕੇ ਤਾਂ ਤੂੰ ਰਾਜ਼ੀ ਨਹੀਂ ਹੈ ਤੂੰ ਆਣਾ ਮੇਰੇ ਕੱਪੜੇ ਤਰਾਕ ਜਾਣੇ ਟੋਕ ਬੰਨਣਾ ਹੋਵੇ ਤੂੰ ਬੰਨੇ ਤੇ ਖਲੋ ਕੇ ਬੰਨਣਾ ਓਏ ਹੋਏ ਮਸ਼ੀਨ ਹੀ ਗੇੜ ਲੈਣਾ ਇੱਕ ਵਾਰੀ ਐ ਲਾਮਾ ਚਾ ਆ ਗਿਆ ਤੂੰ ਆ ਲੈ ਸ਼ੋਕੀ ਪੁੱਤਰ ਫੜ ਉਹ ਪੀਓ ਤੁਸੀਂ ਇੱਕ ਵਾਰੀ ਮੈਨੂੰ ਸਾਹ ਤਾਂ ਲਾ ਲੈਂਦੇ ਚੱਲ ਪੀ ਤਾਂ ਸਹੀ ਮੈਂ ਤਾਂ ਹੁਣੇ ਪੀ ਕੇ ਬੈਠੀ ਆ ਆ ਠਕੇਵਾ ਲੈ ਜੀ ਸਹੀ ਪੀ ਖੁਦਾ ਦਾ ਨਾਮ ਨੇ ਕੋਈ ਨੌਕਰ ਰੱਖ ਲੋ ਹੁਣ ਮੇਰੇ ਕੋਲ ਨਹੀਂ ਹੁੰਦਾ ਮਾਲ ਦਾ ਵੀ ਤੁਸੀਂ ਮੇਰੇ ਕੋਲ ਕਰਵਾਈਂਦੇ ਨੇ ਵਾਈ ਦਾ ਵੀ ਤੁਸੀਂ ਮੇਰੇ ਕੋਲ ਕਰਵਾਈਂਦੇ ਨੇ ਇਹੀ ਤਾਂ ਗੱਲ ਤੇਰੇ ਪਿਓ ਨੂੰ ਕਹਿੰਦੀ ਪਈ ਸੀ ਮਸ਼ੀਨਾਂ ਦਵਾੜੀਆਂ ਬੰਦ ਹੋ ਜਾਵਣ ਤੇ ਮੁਰ ਕੋ ਉਤਲੇ ਬੰਦੇ ਦੀ ਸੁਣ ਲਈ ਕਿਤੇ ਕਰੋ ਕਿ ਉਤੋਂ ਕੋਈ ਬੰਦਾ ਆ ਗਿਆ ਹਾਂ ਦੱਸ ਮੇਰੇ ਪੁੱਤਰ ਤੂੰ ਕਿਵੇਂ ਆਇਆ ਉਹ ਤਾਂ ਉਠੀ ਖੜੋ ਹੋਇਆ ਚੁੱਪੀ ਦੇ ਮੂੰਹ ਵਾਲਿਆ ਇੱਥੇ ਮੈਨੂੰ ਬਹਿ ਕੇ ਗੱਲ ਕਰਨ ਦੇ ਹੁਣ ਮੈਂ ਤੈਨੂੰ ਆਹ ਪੁੱਛ ਨਹੀਂ ਸਕਦਾ ਕਿਉਂਕਿ ਮੈਂ ਤੈਨੂੰ ਬਹਿਨ ਦਿੱਤੀ ਹੋ ਜਾ ਬਹਿ ਜਾ ਇੱਥੇ ਸ਼ਾਬਾਸ਼ ਗੱਲ ਹੀ ਬੜੇ ਕੰਮ ਦੀ ਜਿਹੜੀ ਬਹਿ ਕੇ ਕਰਨ ਵਾਲੀ ਹੈ ਬੋਲ ਇੱਕ ਕੰਪਨੀ ਹੈ ਇੱਕ ਕੰਪਨੀ ਅੱਛਾ ਉਹ ਮੱਝੀ ਕਿਰਾਏ ਤੇ ਲੈਂਦੀ ਹੈ ਹੈ ਮੱਝੀ ਕਿਰਾਏ ਤੇ ਲੈਂਦੇ ਉਹ ਕੀ ਭੌਕੀ ਜਾਣਾ ਮੈਂ ਭੌਕਦਾ ਨਹੀਂ ਪਿਆ ਮੈਂ ਕਾਰੋਬਾਰੀ ਗੱਲ ਕਰਦਾ ਪਿਆ ਇੱਕ ਕੰਪਨੀ ਹੈ ਉਹ ਕਿਰਾਏ ਤੇ ਲੈਂਦੀ ਮੱਝੀ ਤੇ ਮੱਝੀ ਦਾ ਜਿਹੜਾ ਗੋਹਾ ਹੈ ਉਹ ਬਾਹਰਲੇ ਮੁਲਕਾਂ 'ਚ ਗਲਦੇ ਪੈਣ 10,000 ਨੂੰ ਮਣ ਗੋਹਾ ਵਿਕਦਾ ਪਿਆ 10,000 ਨੂੰ ਮਣ ਤੇ ਮੱਝੀ ਕਿਰਾਏ ਤੇ ਦਿੰਦੇ ਨੇ 10,000 ਰੁਪਇਆ ਫੀ ਮੱਝ ਦੀ ਦਿਹਾੜੀ ਦਾ ਕਿਰਾਇਆ ਹੈ ਇਹ ਤਾਂ ਦੁੱਧ ਨਾਲੋਂ ਵੀ ਜ਼ਿਆਦਾ ਗੋਹੇ ਦੇ ਪੈਸੇ ਨੇ ਹਾਂਜੀ ਬਾਹਰਲੇ ਮੁਲਕਾਂ ਵਾਲੇ ਗੋਹੇ ਤੋਂ ਬੜੇ ਬੜੇ ਕੰਮ ਲੈਂਦੇ ਪੈਣ ਬਿਜਲੀ ਤਿਆਰ ਕਰਦੇ ਪੈਣ ਗੋਹੇ ਨਾਲ ਇਸ ਵਾਸਤੇ ਇੰਨਾ ਗੋਹੇ ਦਾ ਰੇਟ ਹੋਇਆ ਖੜੋਤਾ ਜਿਹੜੀਆਂ ਤੁਹਾਡੀਆਂ 5 ਮੱਝੀ ਹੈਣ ਮੈਂ ਇਹ ਆਣਾ ਇਹ ਆਪਾਂ ਕਿਰਾਏ ਤੇ ਦੇਈਏ ਤੇ ਰੁਪਈਏ ਕਮਾਓ ਇਹ ਮੱਝੀ ਦੇ ਨਾਲ ਮੱਝੀ ਰਲਦੀਆਂ ਜਾਣੀਆਂ ਦੇਹਾਂ ਦੇ ਵਿੱਚ ਹਾਂ ਮੇਰੀ ਜੀ ਸਹੀ ਆਖਦਾ ਪਈ ਕਿਵੇਂ ਭੁੱਕੀ ਜਾਂਦਾ
लेकिन जमाने की खच जेड़े कंपनी है ना इत्थे मेरे सामने आवे मैं उन्दे नाल गल कर ओए होए जदों मेरी धी जो आखदी पई है ते फिर सानू शक करन दी चुआई ते काहदी गल ले चलो ठीक है जी मैं तेरे दिल करदा कर नहीं नहीं असि इहदे ते इन्ना अन्ना इतबार नहीं कर सकदे ओ बंदे आवन कंपनी दे असि उहनां दे नाल फेस टू फेस गल करसा बाद ही सानू इतबार होउसी ते मोड़ असि मस्जिद दिसा शौकी ओ तेरा भणवैया कोई गैर नहीं है एतबार करके ते वेख तू गनी सियानी ना बन आ मेरी मां ते ओ मेरा पियो बैठे ने ए गाड़ी च वड्डे ने आपे कर लेसन ठीक है कर लेवे मैं लगता तो आड़ी सलाह काय नहीं मैं मुड़ जाना नहीं मेरा पुत्र तू क्यों जाना है और जेड़े कोई कंपनी दे बंदे है कहंदे ना अपने सोहरे दे मत्थे ला तेरा सोहरा जेड़ा उन्हां बंदियां नाल आपी मुक लाएगा चल टोर रमजी ठीक है ठीक है तो बड़ा चंगा हो गया है चंगा हो गया हां और रोटी खा ला आ जा चल क्या रोटी खा ले तूसी खा ले हां चलो तू भी खा ले ओ साडे ना तू एवें काम करदा रहा ना एक दिन ऐस लग के तेरी कोठी होसी इंशाल्लाह ताला हे तुहाडी मोहब्बत है जनाब ते काम मैं में ठोक के करे सा जेड़ा मेरा हक है तुसी मैं दित्ती रखा ओ मियां हक तेरा से तन दित्ती रखसा साडी फुल सपोर्ट कर ऐस इलाके च एक दिन तेरे चर्चे होसे हां हां मैं भी यो चाहना मेरा ब्राह असी समाली मरे तुहाडा पूरा पूरा साथ देसा पर तुसी साडे नाल बेईमानी ना करया ओए दो लंबर बंदे नहीं अपने नाल बेईमानी नहीं कर सकदे सीधे टुरदे ना अपने नाल चलो ठीक है टुरो ओ मेरी बहन तू टेंशन ना ले असी तुहाडे नाल आए तुसी बेफिकर रहो असी एवें ते बंदे नहीं तुहाडा हक तानू मिलेगा चलो चलो आओ शुक्रिया आ जा ए अपना बिजनेस चल पिया ना ते आपा अंदी ना देवे तमीर हो जाना ओ केकड़ा कुबार साहब की हाल है अरे जी ठीक ठाक कोई मज्जी मुज्जी तुम्हारे को खलोतियां हैं नहीं मज्जी तो कोई नहीं दो खोतियां खलोतियां बस मर तुम्हारी किस्मत माड़ी है तुसी भौरे ही ने तुम्हारे को मज्जी होंदियां तो मैं किराए ते ले लवां तुहानू डेली किराया दित्ती रखा तू पागल तो नहीं हो गया कदी किसे मज्जा भी किराए ते दित्तियां परा पाठ दुनिया बदल गई है पता नहीं की बिजनेस दुनिया दे नवे चल पैन तुहानू ना कोई समझ है ना कोई सोर तुसी वो पुरानी डल्ला च रह गए किलो सुबह 8 बजे मेनू पैसे इत्थे चाहिए ओ मां जी तुसी बेफिकर हो जाओ अगर साडी किस्मत है असि जिन्ने ज्यादा पट्ठे पास है उन्ना ज्यादा गोया चास है अम्मा जी तुसी मेनू होर दसो भी धड़ो किन्ने डंगर ने जिन्ने डंगर भी हैं सानू दियो तुसी आदे पैसे लवो साथू मेरा पुत्र मेरे लिए एक गद्दे खड़े है जो ओंदे लेडने विकदे तो भी ला जाओ अम्मा जी ये भी सोने दे सुहागा हो गया गद्दे सानू विच ही दे च ओए अम्मा ओंदी लेद असी गोश मिक्स करके अगा फूक दिसा ते गद्दे दा तुसी देंदे की ने मेनू अम्मा असी तेनू गद्दे दा 1500 दे दिसा जा ओंदे लेडने होंदे ना तां सस्ती नहीं मेरे पुत्र 1500 रुपया गद्दे दा मेनू वारे च नहीं हैगा मेनू 3000 रुपया तो दियो ना अम्मा सानू सोचन दा टाइम दे पुत्रा दो मिनट ही सोच लवो नहीं तो रेट वाद जावना नहीं चलो असि सोच लेने की हो गई अगा टोरस ओए अम्मा आगू गोल मेज कॉन्फ्रेंस करदी पई है ते आपा इना नु बाहर घेर सा इथे बाहर खलोई है हां अच्छा टोर लावे काका 2 मिनट हो गए दसो मैं ठीक है मां जी तुसी 3000 रुपया ले लो खुश हो हुन मैं खुश हां मज्जी भी छाड़ लो ते गद्दे भी ला जाओ ठीक है ठीक हो गया ए आ अम्मा रानी ए आ गेन ला 2 लाख रुपया 20000 रुपया डेली एक माज दा किराया है गोए दा मज्जी धाड़िया ही रासन सड़क मफूज ठीक हो गया 2 लाख गेन लो 10 मज्जी इस धाड़ी खोल ले इंतजार करते पे मैं नहीं पता कुत्ता तेरा तो छत्ता खाला 5 मज्जी मेरे सोहरिया दिन मुक मुकिया करा ला बस आप करा लेने चला जी
मजी तो मैं तुहानू मजी मजी कर देसा टेंशन ना लो आज मेरे सहरे आई जड़िया मजी है ना पांच उन्होंने दंड नैया कर लो चला जी पर मेरी गल सुन लो गल आप करांगे खरी और सीधी 20,000 रुपया फी माज दा किराया है तुसी 10,000 उन्होंने देना 10,000 मैनू दे मुक गया यार असि तेरे बेइंसाफी नहीं करदे तेनू दा होर दिसा नाल शाबाश आजो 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 चल टोर चल ओ ਕਿੰਨੀਆਂ ਮੱਝਾਂ ਨੇ ਬਜ਼ੁਰਗਾ ਤੁਹਾਡੀਆਂ ਪੰਜ ਮੱਝਾਂ ਅੱਲਾ ਦੀ ਖੈਰ ਏ ਮੁਸ਼ ਤੂੰ ਹੱਥ ਲਾ ਦੇ ਪੰਜ ਮੱਝਾਂ ਨੇ ਤੇਰੀਆਂ ਅਸੀਂ ਤਾਂ 100-100 ਮੱਝ ਦਾ ਸੌਦਾ ਕਰਨ ਵਾਲੇ ਆ ਓ ਮਾਮਾ ਕੁੱਕੀ ਐਵੇਂ ਦੇਰ ਨਾ ਕਰੋ ਗੱਲਾਂ ਦੇ ਵਿੱਚ ਟਾਈਮ ਜ਼ਾਇਆ ਨਾ ਕਰੋ ਇਹਨਾਂ ਨੂੰ ਇਹ ਜਲਦੀ ਇਹਨਾਂ ਕੋਲ ਕਿਰਾਇਆ ਫੜੋ ਤੇ ਬਸ ਇਹਨਾਂ ਨੂੰ ਮੱਝਾਂ ਖੋਲ ਦੇ ਦਿਓ ਪੈਸੇ ਮੁੜ ਉਹ ਦੇਨੇ ਆਏ ਅਸੀਂ ਤੈਨੂੰ ਕੋਈ ਕਾਗਜ਼ ਦੇਣ ਲੱਗੇ ਆ ਪੰਜ ਮੱਝਾਂ ਦਾ 50,000 ਰੁਪਇਆ ਕਿਰਾਇਆ ਉਹ ਤੈਨੂੰ ਅੱਜ ਦੇ ਜਾਂਦੇ ਆ ਬਕਾਇਆ ਡੇਲੀ ਤੈਨੂੰ 50,000 ਰੁਪਇਆ ਰੋਜ਼ਾਨਾ ਦਾ ਆ ਗਿਆ ਕਰੇ ਠੀਕ ਹੈ ਜ਼ਿੰਮੇਵਾਰੀ ਤੇਰੀ ਹੈ ਹੀ ਵੀ ਡੇਲੀ ਕਿਰਾਇਆ ਦੀ ਜੀ ਬਸ ਸਭ ਦਿਓ ਨਾ 50,000 ਰੁਪਇਆ ਲਓ ਜੀ ਆ 50,000 ਰੁਪਇਆ ਮੈਂ ਹੁਣ ਆਦਾ ਗੇਣ ਲੈ ਤੇ ਮੱਝਾਂ ਜਿਹੜੀਆਂ ਪੰਜ ਜਣੋ ਸਾਨੂੰ ਖੁਲਾ ਅਸੀਂ ਲੈ ਕੇ ਜਾਈਏ ਜਾ ਸ਼ੌਕੀ ਮੈਨੂੰ ਪੰਜ ਮੱਝਾਂ ਖੁਲਾ ਕੇ ਆ ਅੱਜ ਤੁਹਾਨੂੰ ਮਾੜੇ ਚ ਮੱਝਾਂ ਖੁਲਾਵਾਂ ਚਲੋ ਜੀ ਬਸ ਆ ਚਲੋ ਜੀ ਅੱਲਾ ਹਾਫਿਜ਼ ਅੱਲਾ ਕਰਮਾਲੀਆ ਰੱਖ ਮਾਮਾ ਕੁੱਕੀ ਅੱਜ ਤਾਂ ਬੱਕਰੇ ਦੀ ਕੜਾਈ ਸਾਨੂੰ ਖਵਾ ਵੇਖ ਤੇਰਾ ਕਿੰਨਾ ਵੱਡਾ ਬਿਜ਼ਨਸ ਕਰਵਾ ਦਿੱਤਾ ਮੈਂ ਰਮਜ਼ੀ ਪੁੱਤਰ ਪੈਸੇ ਤੇਰੀ ਮਾਂ ਨੇ ਵੀ ਫੜੇ ਨੇ ਤੇ ਕੜਾਈ ਆਪਾਂ ਉੱਥੋਂ ਹੀ ਜਲ ਕੇ ਖਾਣੇ ਆ ਹਾਂ ਚੱਲ ਤੂੰ ਮੇਰੇ ਸੱਸ ਕੋਲ ਪੈਸੇ ਹੈਗੇ ਨਾ ਉੱਠ ਰਮਜ਼ੀ ਇਸ ਟਾਈਮ ਤੁਸੀਂ ਮੇਰੀ ਮਾਂ ਕੋਲ ਕੜਾਈ ਖਾ ਲਵੇ ਆ ਨਾ ਉਸ ਨੇ ਮੈਨੂੰ ਦੱਸਿਆ ਜੇ ਖਾ ਲਈਏ ਐਵੇਂ ਨਹੀਂ ਖਵਾਣੀ ਕਿ ਚੱਲ ਮੈਂ ਨਾਲ ਚੱਲਨੀ ਕਿਵੇਂ ਨਹੀਂ ਖਵਾਣੀ ਇੱਥੇ ਬੈ ਕੇ ਨਾ ਫਨਾ ਕੀਤੀ ਖਲੋਤਾ ਹੈਗਾ ਟੁਰ ਮੈਨੂੰ ਆਦੀ ਮਾਂ ਦਾ ਪਤਾ मर्जी खुला तू चल के मैं बोधन गल कर लर्जी खोलो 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 दस केड़ी गल रोक लिए मैं पौला ला लेना तो तेरे मुंह उत्ते मारना उत्ते आले उत्ते मेरा कमीशन भुला जाना हाँ हाँ सरदार साहब ने 50,000 दियो जेड़े ने आपे मुकाया ओ यार सर किराया कोनी गड्डी वाले ने किराया देना मोड़ आके दे दी सैन ना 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 मेरा काम नकदो नकदी रखो मैं बड़ी मेहनत कीती है मेरा बिरा तेरे को किराया है या नहीं है ए तो है ले सलसूड़े दी जेती तई कमीशन इस ना लिया इस कोनी खलोमणा नहीं तो अपना सौदा कैंसिल हो जास ठीक दे देने दे दे बंदा गल आला ਏਡਾ ਵੱਡਾ ਸੌਦਾ ਕਰਾਇਆ ਕੋਈ 1,000-2,000 ਘੱਟ ਵੀ ਜਾਵੇ ਨਾ ਬਾਅਦ ਵਿੱਚ ਬੂਤਣੇ ਨੂੰ ਤੂੰ ਲੈ ਲਵੇ ਚਲੋ ਠੀਕ ਹੈ ਬੂਤਣਿਆ ਇਸ ਗੱਲ ਤੋਂ ਹੁਣ ਮੁਕਰੀ ਨਾ ਤੇ ਨਾਲੇ ਇਹ ਗੱਲ ਮੇਰੇ ਜੇ ਨਜ਼ਰ ਰੱਖ ਲਾ ਮੇਰਾ ਜਿਤਣਾ ਵੀ ਕਮਿਸ਼ਨ ਬਣਦਾ ਹੈ ਸਵੇਰ ਸਵੇਰ ਨਾਲ ਮੇਰੇ ਬੂਹੇ ਦੇ ਉੱਤੇ ਆ ਗਿਆ ਕਿਤੇ ਯਾਰ ਤੂੰ ਬੇਫਿਕਰ ਹੋ ਜਾ 24 ਘੰਟੇ ਆਪਾਂ ਮੱਥੇ ਲੱਗਣੇ ਹੁੰਦਾ ਤੇਰਾ ਭਲਾ ਮੈਂ ਕਿਰਾਇਆ ਖਾ ਸਕਣਾ ਬਸ ਸ਼ਾਬਾਸ਼ ਅੱਜ ਚੱਲੀਏ ਬੂਤਣਾ ਸਾਹਿਬ ਤੁਹਾਡਾ ਸਾਫ ਕਲੀਅਰ ਹੈ ਹਾਂ ਹਾਂ ਹੁਣ ਐਂ ਕਰੋ ਇਸ ਪਿੰਡ ਜੋਣ ਆਦਾ ਜੁੱਲੀ ਬਿਸਤਰਾ ਚੁੱਕ ਕੇ ਨਿਕਲ ਜਾਓ ਸਾਡੇ ਜ਼ਿੰਮੇਦਾਰੀ ਕੋਈ ਨਹੀਂ ਇਹ ਹੁਣ ਕੰਮ ਸਾਡਾ ਅਸੀਂ ਜਾਣੀਏ ਸਾਡਾ ਕੰਮ ਜਾਣ ਤੂੰ ਜਾ ਅੱਲਾ ਨਿਗੇ ਬਾ ਨਾ ਬਾਈ ਨਾ ਇਹ ਗੱਲ ਕੂੜ ਅੱਧੇ ਪੈਸੇ ਤੁਸੀਂ ਕੱਤੋ ਤਾਂ ਅੱਧੇ ਕਿਤੇ ਨਹੀਂ ਮੈਂ ਤੇ ਆਪਾਂ ਇੱਥੇ ਬੱਕਰੇ ਦੇ ਗੋਸ਼ੇ ਦੇ ਦੇਖ ਪਕਾ ਲੈਨੇ ਆ ਚਲੋ ਠੀਕ ਹੋ ਗਿਆ ਬਾਜੀ ਹਾਂ ਅੰਮਾ ਕੀ ਰੋਲਾ ਕੋਈ ਰੋਲਾ ਵੀ ਨਹੀਂ ਮੇਰਾ ਪੁੱਤਰ ਬੰਨਾ ਜਾ ਤੇ ਜਿਹੜਾ ਅਲੀ ਸ਼ੇਰ ਨਹੀਂ ਹੈ ਨਾ ਹੀ ਆਪਣੇ ਆਬਾਦੀ ਵਾਲਾ ਉਹਦੇ ਪੁੱਤਰ ਨੂੰ ਸਾਧ ਲਿਆ ਉਹ ਸੋਹਣੀ ਗੋਸ਼ੇ ਦੇ ਪਕਾਇੰਦਾ ਛੇੜਾ ਹੈ
ਨਾ ਮੈਂ ਮੇਰਾ ਵਿਆਹ ਫਲਕ ਸ਼ੇਰ ਨੂੰ ਇਹ ਗੱਲ ਦਾ ਨਾ ਹੀ ਨਾ ਲਵੀ ਉਹ ਤਾਂ ਹਈ ਬੋਰਾ ਉਹ ਇੱਥੇ ਹੋਵੇ ਆ ਨਾ ਤੇ ਆਪਣੇ ਕੰਮ ਵਿੱਚ ਲੱਤ ਜ਼ਰੂਰ ਮਾਰੇ ਆ ਕੀ ਖੈਰ ਹੈ ਮੇਰੇ ਪੁੱਤਰ ਉਹ ਚਾਚਾ ਫਲਕ ਸ਼ੇਰ ਖੈਰ ਕੋਈ ਨਹੀਂ ਮੇਰਾ ਪਿਓ ਮਰ ਗਿਆ 3 ਵਜੇ ਹੁੰਦਾ ਜਨਾਜ਼ਾ ਤੇ ਲੋਕਾਂ ਕੋਲ ਪਿੰਡਾ ਵਾ ਨਾ ਮੇਰੇ ਕੋਲ ਕਿਰਾਇਆ ਹੀ ਕੋਈ ਨਹੀਂ ਪਤਾ ਨਹੀਂ ਮੈਂ ਪੜ ਸਕਣਾ ਕਿ ਨਹੀਂ ਓਏ ਹੋਏ ਹੋਏ ਬੜੀ ਪਰੇਸ਼ਾਨੀ ਵਾਲੀ ਗੱਲ ਦੱਸੀ ਜੇ ਯਾਰ ਕਿਰਾਏ ਦਾ ਰੋਲਾ ਕੋਈ ਨਹੀਂ ਮੇਰੇ ਕੋਲ ਲੈ ਲਓ ਐ ਲੈ ਮੇਰੇ ਓ ਚਾਚਾ ਫਲਕ ਸ਼ੇਰ 500 ਥੋੜਾ ਤੈਨੂੰ ਪਤਾ ਸਾ ਵਿਆੜੀ ਜਾਵਣਾ ਦੋ ਸਵਾਰੀਆਂ 500 ਹੋਰ ਟੋਲ ਤੂੰ ਐਂ ਕਰ 1000 ਲੈ ਲਾ ਕੁਰਾਜ ਲੋੜ ਵੀ ਪੈ ਜਾਂਦੀ ਬੜੀ ਮਿਹਰਬਾਨੀ ਅੱਲਾ ਭਲਾ ਕਰੇ ਚਾਚਾ ਫਲਕ ਸ਼ੇਰ ਤੇਰਾ ਤੂੰ ਕਿਹੜਾ ਨੇਕ ਬੰਦਾ ਹੈ ਤੂੰ ਸਾਡਾ ਭਲਾ ਕਰ ਛੱਡੇ ਨਹੀਂ ਤਾਂ ਅਸੀਂ ਤੇ ਸਹੁਰੇ ਦੇ ਮੂੰਹ ਤੋਂ ਵੀ ਰਹਿ ਜਾਣਾ ਹੈ ਜਨਾਜ਼ਾ ਕਿੰਨੇ ਵਜੇ 3 ਵਜੇ ਜਨਾਜ਼ਾ ਮੇਰਾ ਪੁੱਤਰ ਮੈਂ ਤਾਂ ਨਹੀਂ ਜਾ ਸਕਦਾ ਤੇ ਖਤਮ ਤੇ ਉਸਾਂ ਆ ਅਸੀਂ ਚਲੋ ਆਵੀਂ ਨਾ ਆਵੀਂ ਤੇਰੀ ਮਰਜ਼ੀ ਦੀ ਗੱਲ ਹੈ ਬਰਲ ਤੇਰੇ ਤੋਂ ਦੋ ਕੋਈ ਨਹੀਂ ਬਾਜਿਆ ਚੰਗਾ ਚਾਚਾ ਅਲੀ ਸ਼ੇਰ ਨਾ ਇਹਦੇ ਪੁੱਤਰ ਨੂੰ ਮੇਰਾ ਨਾ ਲਵੇਂ ਆ ਕੇ ਮੈਂ ਅੰਮਾ ਸਾਬਰਾ ਗੱਲਿਆ ਤਸ ਕਮੀਨੇ ਨਾ ਕੇ ਖਤਰੇ ਦੇਖਾ ਮੋੜ ਲਾ ਲਵੇਂ ਸਾਡੀ ਚਲਕ ਦੇਖ ਪਕਾਓ ਅੱਲਾ ਨਾ ਉਹਨੂੰ ਪਤਾ ਹਾ ਵੀ ਮਾਈ ਸਾਬਰਾ ਦਾ ਪੁੱਤ ਆਇਆ ਖੁਦ ਤਾਂ ਮਾਈ ਸਾਬਰਾ ਹੀ ਗੱਲਿਆ ਹੋਣਾ ਤੇ ਤੂੰ ਕਿਸੇ ਹੋਰ ਨਾ ਇਹਨੂੰ ਸਦਾ ਲੈ ਨਹੀਂ ਉਸ ਨੂੰ ਲੈ ਕੇ ਆਉਣਾ ਕੁੱਤਨ ਮੈਂ ਜੱਟ ਪੁੱਛਣੀ ਹੈ ऐसी मजीद फनी वीडियोस देखने के लिए हमारे चैनल रचनावी टीवी को सब्सक्राइब करें।